ने पंजाब दे किसानां उत्ते अत्याचार करन वास्ते उन्हां नूं मारन वास्ते ये नीतियां काले कानून लियांदे गए। असीं दीप सुधी हाके विच सी ते नाल रहांगे क्योंकि सानूं ओह अज दा भगत सिंह लगदा है। सानू जथेबंदियां जो मर्जी कह देन, सानू अतवादी कह देन, सानू नशेड़ी कह देन, सानू हुलड़बाज कह देन, पर असी जे कोई साडी सरकार साडे बजुर्गां दे हत्थ चुकूगी असी सरकार नाल टक्कर लवांगे। सानू लगदा भी अज मोदी सरकार की कैप्टन दियां की जिन्नियां भी सरकारां वा इह गलत सोच दे नाल साडे ते राज कर रहीआं। असी कदी गुरद्वारे वास्ते ग्रांट नहीं मंगी। इन्हां ने अकाली दल ने जदों आए पिंडां च वास आ मजबी सिंघां दे गुरद्वारे वास्ते ग्रांट आ, आ जट्टा सिखां दे गुरद्वारा बणाउणा दे वास्ते किदां ने इन्हां ने सानू वंडण दी कोशिश कीती। जिहड़ा मोदी सरकार कहिंदी आ कि पूरे पंजाब दा मसला वा, ये पूरे पंजाब दे लोक ही आ जिहड़े आण के इत्थे बैठे आ, पूरा उन्हूं ही समझाउणा चाहुंदे आ कि पूरे भारत बंद रहूगा। उस दिन मानदे हो कि अज भी साडा देश गुलाम आ? हाँ, अज भी अं मानते हैं, 92 साल हो चले आ। ये जो कह रहे ना कि इंडिया जरा बना रहे, बड़ा मतलब बहुत सोहना इंडिया बना रहा, इंडिया इन्हें सारे भारत में लोगों वाल लोगों भुखमरी वाले पास खड़ रहा। तुम एक भी खबर दस दो, एक भी ऐसी खबर दस दो जी अखबार में आई हो कि नशे ना मरिया। यह सारा सरकार का जोड़ा एक एजेंसियों का जोड़ा एक गोलकधारा बनाया हों। हिंदुस्तान की सरकार को बहुत कुछ आ, साढ़े को सिर्फ एको आ, एको एको शांतिमई धरना। उन्होंने को फौज आ, पुलिस आ, मिलटरी आ, आई बी एजेंसियां आ। दीप सिद्धू आ ना, उन्हें संयुक्त किसान मोर्चे को ढा लाई एजेंसियों का हल्ली भी उन्होंने बंदा मानते हैं। अज 23 मार्च शहीद आजम शहीद भगत सिंह राजगुरु सुखदेव होना का शहीद दिहाड़ा जिते पूरे पंजाब दे विच दिल्ली दे विच किसानों वालों मनाया जा रहा, उत्थे ही अमृतसर दे विच अज किसानों वालों जिहड़ा मार्च कढ़िया जा रहा, मार्च जिहड़ा अज कंपनी बाग तो हुंदा होया जिलियांवाले बाग तक पहुँचेगा। साडे नाल किसान आगू मौजूद ने, गलबात करांगे अज तुहाडे वालों जिहड़ा शहीद भगत सिंह राजगुरु सुखदेव होना के शहीद दिहाड़े नूं समर्पित जिहड़ा मार्च कढ़िया जा रहा, की कहना चाहोगे? वेखो जी, असी वो महान शहीद अने उन्हूं कोट कोट प्रणाम करते हैं। उन्हां शहीदां दी बदौलत ही अज असी आजादी का निंघ मार रहे हैं। भावें सानू आजादी अधूरी मिली आ, पर उन्हां दी सोच दे मुताबिक उन्होंने जिहड़ी अपनी मन च धारिया सी भी मैं कुरबानी दूंगा ते मेरी कुरबानी दे नाल ही देश जागूगा, इत्थे काले गोरे अंग्रेज जाणगे ते किते ना किते जिहड़ा उन्हां दा खस्ता सी भी किते जेल दे विच जदों गए उन्हां समझिया भी इह जिहड़े लोक आ इह रल के सारा सिस्टम साडे ही लोक जिहड़े रले आ, कल नूं किते इह ना आ जाण। उन्हां नूं जिहड़ा खस्ता सी उह वाकई उन्हां दा खस्ता सही निकलिया भी उन्हां ने आखिया भी काले अंग्रेज ना किते अज भी सानू काले अंग्रेजां करके सानू लड़ना पै रिहा वा। अज भी संयुक्त किसान मोर्चे वालों कॉल दी जा रही है भी पूरे देश दे विच की विदेशों दे विच दिहाड़ा मनाया जा रहा। अज सारी संगत एकजुट हो के धर्मां जातां पातों तो उपर उठ के दिहाड़ा मना रही आ, ते सो असीं अपने महान शहीदां नूं अज याद करने आ भी उन्हां जिन्हां शहीदां की बदौलत ही सानू इत्थों जिहड़े जालम सरकार सी उहदे हत्थों निजात मिली आ, सानू आजादी मिली आ। सो अज असीं उन्हां दा दिहाड़ा जिहड़ा पिंड तौर पर जिला तौर पर हर तहसील तौर पर मना रहे हैं, तो खड़कड़ कलां दे विच भी भारी गिनती दे विच मना रहे हैं, तो सिंघू बार्डर दे विच भी तिन्ने चारे बार्डर जिहड़े साडे असीं दिल्ली दे घेर के घेरे घेरे बैठे हाँ, सिंघू बार्डर की, टिकरी बार्डर की, गाजियाबाद बार्डर की, सारे बार्डरां ते साडी संगत बहुत वड्डे एक काफले बन के उत्थे दिल्ली दे विच भी पहुंची आ। सो अज दा दिहाड़ा जिहड़ा एक घर दे विच कोई घरां दे विच नहीं अज रह गया, अज सारे ही पिंडां दे विच बाजारां दे विच सारे मार्च कढ रहे आ, अज थां थां ते हर गली महल्ले च मार्च निकल रहे आ। सो इन्हां शहीदां नूं सारे कोट कोट प्रणाम करते हैं भी इन्हां अज अज साढ़े तीन शहीद आ जिहड़े भगत सिंह राजगुरु सुखदेव, इन्हां तिना शहीदां की बहुत वड्डी शहादत आ जिन्हां करके अज सानू आजादी का निंघ बनना। तुसीं मानदे हो कि अज साडा देश आजाद आ, प्रोटेस्ट कर रहे हो, पिछले 4 महीनों तो किसानां दीआं मौतां भी हो गईआं, अपने हक्कां प्रति अज फिर प्रोटेस्ट करने पै रहे आ, तुसीं मानदे हो कि अज साडा देश आजाद आ? वेखो जी, वेखो किते ना किते वेखो जदों अंग्रेज़ सरकार सानू चलदी करनी जरूर सी, उह साडा कल दा किसे नूं नहीं पता कल की होणा। सो शहीद आजम भगत सिंह ने यह सोचा सी भी मैं शहादत दऊंगा तो इनकलाब आऊगा, अंग्रेज़ इत्थों चलदे बन गए। जदों जेल दे विच गए आ, जेल दे विच उन्हां अपनी किताब लिखी आ भी मैनूं किते ना किते ऐं लगदा भी साडे जिहड़े इत्थों दे असल रसूक वाले बंदे आ जदों उदों दे रजवाड़े ही जिहड़े अंग्रेज़ां नाल रले हुए आ उह रले आ, कल नूं इह अंग्रेज़ चल गए इन्हां ने गाड़ी आ जाणा ते किते उन्हां दा खस्सा जिहड़ा सी ਉਹ ਵਾਕਈ ਸਹੀ ਨਿਕਲਿਆ ਵੀ ਅੰਗਰੇਜ਼ ਸਾਡੇ ਤੇ ਚਲ ਗਏ ਪਰ ਗੋਰੇ ਕਾਲੇ ਅੰਗਰੇਜ਼ ਸਾਡੇ ਤੇ ਆਣ ਕੇ ਬਹਿ ਗਏ। ਉਸ ਕਰਕੇ ਵੇਖੋ ਜਦੋਂ ਸਾਡੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਆ, ਰਾਜਗੁਰੂ ਸੁਖਦੇਵ ਭਗਤ ਸਿੰਘ ਨੇ ਜਦੋਂ ਸ਼ਹਾਦਤ ਦਿੱਤੀ ਉਹਨਾਂ ਨੇ ਜਾਤ ਪਾਤ ਨਹੀਂ ਵੇਖੀ, ਉਹਨਾਂ ਨੇ ਇੱਕ ਭਾਰਤ ਸਮੁੱਚੇ ਭਾਰਤ ਵਰਗ ਕਰਕੇ ਇੱਕ ਆਪਣੀ ਸ਼ਹਾਦਤ ਦਿੱਤੀ। ਸੋ ਉਹਨਾਂ ਦੀ ਜਿਹੜੀ ਕੋਈ ਜਾਤ ਨਹੀਂ ਪਾਤ ਨਹੀਂ ਵੇਖੀ, ਸੋ ਸ਼ਹਾਦਤਾਂ ਦੇ ਕੇ ਉਹਨਾਂ ਨੇ ਅੱਜ ਸਾਡੇ ਦੇਸ਼ ਨੂੰ ਬਚਾਇਆ। ਅੱਜ ਵੀ ਉਹਨਾਂ ਦੇ ਅਸੀਂ ਕਹਿ ਰਹੇ ਹਾਂ ਵੀ ਅੱਜ ਉਹਨਾਂ ਦੇ ਜਿਹੜੇ ਸੁਪਨੇ ਆ ਅੱਜ ਉਹਨਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਅੱਜ ਕੰਨਿਆਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਰਾ ਹੀ ਦੇਸ਼ ਇੱਕ ਮੁੱਠ ਹੋ ਕੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸੂਬਿਆਂ ਤੋਂ ਸੂਬ
ਸੂਬਿਆਂ ਦੀ ਜਿਹੜੀਆਂ ਨਿੱਕੀਆਂ ਮੋਟੀਆਂ ਲੜਾਈਆਂ ਸੀ ਉਹਨਾਂ ਤੋਂ ਵੀ ਉੱਪਰ ਉੱਠ ਕੇ ਇੱਕ ਮਨੁੱਖਤਾ ਦੀ ਖਾਤਰ ਇੱਕ ਲੜਾਈ ਲੜਿਆ ਵਾ। ਇਹ ਲੜਾਈ ਨੂੰ ਅੱਜ ਬੂਰ ਪੈਂਦਾ ਨਜ਼ਰ ਆ ਰਿਹਾ ਵਾ। ਸੋ ਅੱਜ ਅਸੀਂ ਸਮਝਦੇ ਹਾਂ ਵੀ ਅੱਜ ਸਾਡੀ ਜਿਹੜੀ ਨੌਜਵਾਨ, ਖਾਸ ਕਰ ਨੌਜਵਾਨ ਪੀੜ੍ਹੀ ਆ, ਸਾਡੇ ਆ ਵੇਖੋ ਛੋਟੇ ਛੋਟੇ ਬੱਚੇ ਆ ਸਾਡੇ ਨਾਲ ਅੱਜ ਆਏ ਆ, ਸਾਡੇ ਹਰ ਪੰਜਵੀਂ ਛੇਵੀਂ ਦੇ ਬੱਚੇ ਪੜ੍ਹਦੇ ਵੀ ਸਾਡੇ ਨਾਲ ਆਏ ਅੱਜ। ਅੱਜ ਹਰ ਵਰਗ ਸਾਡਾ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਬੀਬੀਆਂ ਬੱਚੇ ਕੀ ਘਰਾਂ 'ਚ ਕੋਈ ਨਹੀਂ ਬੈਠਾ, ਅੱਜ ਹਰ ਪਿੰਡਾਂ ਤੌਰ 'ਤੇ ਸ਼ਹਿਰਾਂ ਤੌਰ 'ਤੇ ਇਹ ਦਿਹਾੜਾ ਮਨਾਇਆ ਜਾ ਰਿਹਾ। ਸਾਨੂੰ ਲੱਗਦਾ ਵੀ ਅੱਜ ਮੋਦੀ ਸਰਕਾਰ ਕੀ, ਕੈਪਟਨ ਦੀਆਂ ਕਿ ਜਿੰਨੀਆਂ ਵੀ ਸਰਕਾਰਾਂ ਵਾ, ਇਹ ਗਲਤ ਸੋਚ ਦੇ ਨਾਲ ਸਾਡੇ 'ਤੇ ਰਾਜ ਕਰ ਰਹੀਆਂ ਵਾ। ਇਹਨਾਂ ਦੀ ਸੋਚ ਨੂੰ ਕਿਤੇ ਨਾ ਕਿਤੇ ਅੱਜ ਚੱਕਣਾ ਚੂਰ ਹੁੰਦੀ ਇਹਨਾਂ ਦੀ ਸੋਚ ਜਾ ਰਹੀ ਆ। ਅੱਜ ਸ਼ਹੀਦਾਂ ਦੀ ਸੋਚ 'ਤੇ ਅੱਜ ਬੂਰ ਪੈਂਦਾ ਨਜ਼ਰ ਆ ਰਿਹਾ ਜੀ। ਤੁਸੀਂ ਮੰਨਦੇ ਹੋ ਜੋ ਸ਼ਹੀਦ ਭਗਤ ਸਿੰਘ ਨੇ ਜਿਹੋ ਜਿਹਾ ਪੰਜਾਬ ਬਣਾਉਣਾ ਚਾਹਿਆ, ਅੱਜ ਪੰਜਾਬ ਉਹੋ ਜਿਹਾ ਬਣ ਰਿਹਾ? ਨਹੀਂ ਜੀ, ਸ਼ਹੀਦਾਂ ਨੇ ਤੇ ਕੋਈ ਵੇਖੋ, ਉਹਨਾਂ ਨੇ ਸੋਚਿਆ ਨਹੀਂ ਸੀ ਵੀ ਇੱਦਾਂ ਜਾਤਾਂ ਪਾਤਾਂ ਦਾ ਉਹਨਾਂ ਦਾ ਕੋਈ ਹੈ ਨਹੀਂ ਸੀ। ਉਹਨਾਂ ਨੇ ਤੇ ਮਨੁੱਖਤਾ ਵਾਸਤੇ ਆਪਣੀ ਕੁਰਬਾਨੀ ਦਿੱਤੀ। ਪਰ ਇਹ ਜਿਹੜੇ ਸਾਡੇ ਲੋਕ ਆ, ਸਾਡੀ ਜਿਹੜੀਆਂ ਸਰਕਾਰਾਂ ਵਾ, ਇਹ ਆਣ ਕੇ ਸਾਨੂੰ ਜਾਤਾਂ ਪਾਤਾਂ 'ਚ ਵੰਡਣ ਡੀਆਂ। ਆ ਜੀ ਫਲਾਣੇ ਸਿੱਖ ਦਾ ਸਾਡੇ, ਵੇਖੋ ਅਸੀਂ ਕਦੀ ਗੁਰਦੁਆਰੇ ਵਾਸਤੇ ਗ੍ਰਾਂਟ ਨਹੀਂ ਮੰਗੀ। ਇਹਨਾਂ ਨੇ ਅਕਾਲੀ ਦਲ ਨੇ ਜਦੋਂ ਆਏ ਪਿੰਡਾਂ 'ਚ, ਬਾਅਦ ਆਹ ਮਜਬੀ ਸਿੰਘਾਂ ਦੇ ਗੁਰਦੁਆਸਤੇ ਗ੍ਰਾਂਟ ਆ, ਆਹ ਜੱਟਾ ਸਿੱਖਾਂ ਦੇ ਗੁਰਦੁਆਰਾ ਬਣਾਉਣਾ ਦੇ ਵਾਸਤੇ ਕਿੱਦਾਂ ਨੇ ਇਹਨਾਂ ਨੇ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ। ਸਾਡੇ ਪਿੰਡਾਂ 'ਚ ਗੁਰਦੁਆਰਾ ਵੀ ਇੱਕ ਚਾਹੀਦਾ, ਧਰਮਸ਼ਾਲਾ ਵੀ ਇੱਕ ਚਾਹੀਦੀ ਆ, ਸਾਰਾ ਸਾਨੂੰ ਰਾਜ ਪ੍ਰਬੰਧ ਚਾਹੀਦਾ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ। ਜਦੋਂ ਉਹਨਾਂ ਨੇ ਗੁਰਦੁਆਰੇ ਨੂੰ ਕੀ ਗ੍ਰਾਂਟ ਦੇਣ ਤੋਂ ਪਹਿਲਾਂ ਆਖਿਆ ਧਰਮਸ਼ਾਲਾ ਨੂੰ ਗ੍ਰਾਂਟ ਮਿਲੂਗੀ, ਇਹਨਾਂ ਨੂੰ ਮਿਲੂਗੀ, ਸਕੂਲ ਵਾਸਤੇ ਗ੍ਰਾਂਟ ਮਿਲੂਗੀ। ਸਾਨੂੰ ਸਕੂਲ ਜਿਹੜੇ ਆ ਉਹਨਾਂ ਦਾ ਜਿਹੜਾ ਉੱਚਾ ਪੱਧਰ ਚੁੱਕਣਾ ਚਾਹੀਦਾ ਵਾ। ਸਾਡੇ ਸਕੂਲ ਜਿਹੜੇ ਕਾਮਯਾਬ ਹੋਣਗੇ, ਸਕੂਲਾਂ ਦੇ ਉੱਚਾ ਪੱਧਰ ਹੋਊਗਾ, ਫਿਰ ਹੀ ਸਾਡੇ ਨੌਜਵਾਨ ਪੜ੍ਹਨਗੇ। ਅਤੇ ਇਹਨਾਂ ਨੇ ਸਾਨੂੰ ਜਾਤਾਂ ਪਾਤਾਂ 'ਚ ਵੰਡਣ ਦੀ ਕੋਸ਼ਿਸ਼ ਕੀਤੀ, ਕਿਤੇ ਨਾ ਕਿਤੇ ਅਸੀਂ ਉਹਨਾਂ 'ਚ ਨਿਕਲ। ਮੇਰਾ ਸਵਾਲ ਸੀ ਕਿ ਅੱਜ ਦਾ ਨੌਜਵਾਨ ਸ਼ਹੀਦ ਭਗਤ ਸਿੰਘ ਦੀ ਸੋਚ 'ਤੇ ਚੱਲ ਰਿਹਾ? ਬਿਲਕੁਲ ਜੀ, ਬਿਲਕੁਲ। ਅੱਜ ਦਾ ਵੇਖੋ, ਪਹਿਲਾਂ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਅੱਜ ਦੀ ਡੇਟ ਦੇ ਵਿੱਚ, ਜਦੋਂ ਦਾ ਪਿਛਲੇ 8-9 ਮਹੀਨਿਆਂ ਤੋਂ ਆ ਜਿਹੜਾ ਚੱਲ ਰਿਹਾ ਵਾ ਮੋਰਚਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਵਾ, ਇਹਨੂੰ ਅੱਜ ਸਾਡੇ ਨੌਜਵਾਨਾਂ ਨੇ ਬੂਰ ਪਾਇਆ। ਸਾਡੇ ਨੌਜਵਾਨਾਂ ਨੇ ਸ਼ਹੀਦੇ ਅੱਜ ਭਗਤ ਸਿੰਘ ਦੀ ਸੋਚ 'ਤੇ ਚੱਲੇ। ਅਸੀਂ ਤਾਂ ਮੰਨ ਕੇ ਬੈਠੇ ਹਾਂ ਵੀ ਸ਼ਹਿਰ ਸਾਡਾ ਅੜੀ ਫੜੀ ਹੋਊਗੀ, ਹਰਿਆਣੇ ਦਾ ਬਾਰਡਰ ਅਸੀਂ ਨਹੀਂ ਟੱਪਾਂਗੇ, ਪਰ ਸਾਡੇ ਨੌਜਵਾਨਾਂ ਨੇ ਹਜੇ, ਅਸੀਂ ਉੱਥੇ ਗੁਰਦੁਆਰਾ ਸਾਹਿਬ ਹੀ ਹਾਂ, ਆਪਣਾ ਸਰਹੰਦ ਗੁਰਦੁਆਰਾ ਸਾਹਿਬ ਹੀ ਅਜਿਹੇ ਕਾਫਲੇ ਚੱਲਣ ਰਹੇ, ਅਤੇ ਸਾਡੇ ਨੌਜਵਾਨਾਂ ਨੇ ਪਹਿਲਾਂ ਜਾ ਕੇ ਬੈਰੀਕੇਡ ਸਾਰੇ ਤੋੜਤੇ, ਇੱਕ ਨਹੀਂ ਦੋ ਨਹੀਂ ਪੂਰੇ 5-5 ਬੈਰੀਕੇਡ ਤੋੜ ਕੇ, ਜਿਹੜੇ ਟੁੱਟਣ ਦਾ ਨਾਮੁਮਕਿਨ ਹੀ, ਟੁੱਟ ਨਹੀਂ ਸਕਦੇ, ਉਹ ਤੋੜ ਕੇ ਸਾਨੂੰ ਦਿੱਲੀ ਦੇ ਤਖ਼ਤ 'ਤੇ ਜਾ ਕੇ ਪਾਤਾ। ਉਹ ਨੌਜਵਾਨਾਂ ਦੀ ਬਦੌਲਤ ਹੀ ਆ ਅਸੀਂ ਉਹ ਨਾਕੇ ਤੋੜਨ 'ਚ ਕਾਮਯਾਬ ਹੋ ਗਏ ਹਾਂ। ਉਹਨਾਂ ਦੀ ਅੱਜ ਨੌਜਵਾਨ ਸਿਹਰੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ 'ਤੇ ਚੱਲ ਰਹੇ ਆ। ਅੱਜ ਸਾਨੂੰ ਫਖਰ ਮਹਿਸੂਸ ਹੋਣ ਡਿਆ ਆਪਣੀ ਨੌਜਵਾਨ ਪੀੜ੍ਹੀ 'ਤੇ, ਸਾਨੂੰ ਮਾਣ ਆ। ਜਿਹੜੇ ਸਰਕਾਰਾਂ ਨੇ ਕਿਹਾ ਸੀ ਨੌਜਵਾਨ ਸਾਡੇ ਨਸ਼ਿਆਂ 'ਚ ਗੁਲਤਾਨ ਆ, ਸਾਡੀ ਨੌਜਵਾਨ ਪੀੜ੍ਹੀ ਇੱਥੋਂ ਵਿਦੇਸ਼ਾਂ 'ਚ ਚੱਲ ਗਈ ਆ, ਇਹ ਵਾਹੀ ਕਰਨ ਯੋਗੀ ਨਹੀਂ ਰਹਿ ਗਈ, ਕਿਤੇ ਨਾ ਕਿਤੇ ਉਹ ਸਾਰੇ ਜਿਹੜੇ ਆ ਉਹਨਾਂ ਨੇ ਉਹਨੂੰ ਨਕਾਰਤਾ, ਉਹਨਾਂ ਸਾਰੀਆਂ ਚੀਜ਼ਾਂ ਨੂੰ, ਕਿਤੇ ਨਾ ਕਿਤੇ ਨੌਜਵਾਨ ਅੱਜ ਸਾਡਾ ਮੂਹਰੀ ਹੋ ਕੇ ਲੜਨ ਡਿਆ ਜੀ। 26 ਤਰੀਕ ਨੂੰ ਜਦੋਂ ਬੰਦ ਦਾ ਸੱਦਾ ਦਿੱਤਾ ਗਿਆ, ਕੀ ਮੁੱਦਾ ਹੈ ਉਹ? ਵੇਖੋ, 26 ਨਵੰਬਰ ਨੂੰ ਪੂਰੇ 4 ਮਹੀਨੇ ਹੋ ਜਾਣੇ ਆ ਦਿੱਲੀ ਦੇ ਜਿਹੜੇ ਤਖ਼ਤ 'ਤੇ ਜਾ ਕੇ ਸਾਡੇ ਕਿਸਾਨ ਬੈਠੇ ਆ, ਪੂਰੇ 4 ਮਹੀਨੇ ਹੋ ਗਏ, 4 ਮਹੀਨਿਆਂ ਤੋਂ ਅਸੀਂ ਇਹ ਦਿੱਲੀ ਨੂੰ ਘੇਰ ਕੇ ਬੈਠੇ ਹਾਂ। ਇਸ ਕਰਕੇ ਚੌਥਾ ਜਿਹੜਾ 4 ਮਹੀਨੇ ਪੂਰੇ ਹੋਣ ਦੇ ਕਰਕੇ ਅਸੀਂ ਮੋਦੀ ਸਰਕਾਰ ਨੂੰ ਸਮਝਾਉਣਾ ਪੈਂਦਾ, ਜਿਹੜੀ ਮੋਦੀ ਸਰਕਾਰ ਟਸ ਤੋਂ ਬਸ ਨਹੀਂ ਆ ਉਹਨੂੰ ਹੀ ਸਮਝਾਉਣਾ ਚਾਹੁੰਦੇ ਆ ਵੀ ਪੂਰਾ ਜਿਹੜਾ ਮੋਦੀ ਸਰਕਾਰ ਕਹਿੰਦੀ ਆ ਵੀ ਇਹ ਪੂਰੇ ਪੰਜਾਬ ਦਾ ਮਸਲਾ ਵਾ, ਇਹ ਪੂਰੇ ਪੰਜਾਬ ਦੇ ਲੋਕ ਹੀ ਆ ਜਿਹੜੇ ਆਣ ਕੇ ਇੱਥੇ ਬੈਠੇ ਆ, ਪੂਰਾ ਇਹ ਉਹਨੂੰ ਹੀ ਸਮਝਾਉਣਾ ਚਾਹੁੰਦੇ ਆ ਵੀ ਪੂਰੇ ਭਾਰਤ ਬੰਦ ਰਹੂਗਾ ਉਦਣ, ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆਕੁਮਾਰੀ ਤੱਕ ਪੂਰਾ ਭਾਰਤ ਬੰਦ ਰਹੂਗਾ, ਸਾਰਾ ਭਾਰਤ ਲੋਕ ਆਪ ਬੰਦ ਕਰਨਗੇ ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ 'ਤੇ। ਇਸ ਕਰਕੇ ਮੋਦੀ ਸਰਕਾਰ ਨੂੰ ਜਿਹੜਾ ਸਮਝਾਉਣ 'ਚ ਅਸੀਂ ਕਿਤੇ ਨਾ ਕਿਤੇ ਕਾਮਯਾਬ ਹੋਵਾਂਗੇ ਵੀ ਸਾਰਾ ਮਨੁੱਖਤਾ ਸਾਡੇ ਨਾਲ ਆ, ਹਰ ਵਰਗ ਸਾਡੇ ਨਾਲ ਹੈ। ਸਾਡੇ ਨਾਲ ਕੋਈ ਨੌਜਵਾਨ ਨੇ ਗੱਲਬਾਤ ਕਰਾਂਗੇ, ਕਿਵੇਂ ਵੇਖਦੇ ਹੋ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਿਹਾ ਜਾਂਦਾ ਸੀ, ਅੱਜ ਪੰਜਾਬ ਦਾ ਨੌਜਵਾਨ ਕਿੱਥੇ ਖਲੋਤਾ ਹੈ? ਅੱਜ ਤੁਸੀਂ ਵੇਖ ਸਕਦੇ ਹੋ ਕਿ ਸਰਦਾਰ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਅੱਜ ਜਿਵੇਂ ਨੌਜਵਾਨ ਹੋਮੋ ਆ ਪਹੁੰਚੇ ਨੇ, ਇਹ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਪਹੁੰਚੇ ਨੇ। ਜਿਵੇਂ ਅੱਜ ਸਰਕਾਰ ਨੇ ਪੰਜਾਬ ਦੇ ਉੱਤੇ ਕਿਸਾਨਾਂ ਉੱਤੇ ਅੱਤਿਆਚਾਰ ਕਰਨ ਵਾਸਤੇ, ਉਹਨਾਂ ਨੂੰ ਮਾਰਨ ਵਾਸਤੇ ਇਹ ਨੀਤੀਆਂ, ਕਾਲੇ ਕਾਨੂੰਨ ਲਿਆਉਂਦੇ ਗਏ ਕਿ ਇਹਨਾਂ ਨੂੰ ਤਬਾਹ ਕਰਨਾ ਕਿਸੇ ਤਰੀਕੇ ਨਾਲ, ਇਸੇ ਤਰ੍ਹਾਂ ਭਗਤ ਸਿੰਘ ਨੇ ਪੰਜਾਬ 'ਚ ਜਨਮ ਲੈ ਕੇ ਜਿਹੜੀ ਲਹਿਰ ਇਕੱਠੀ ਕੀਤੀ, ਜਿਵੇਂ ਗਦਰੀ ਬਾਬੇ ਹੋ ਗਏ, ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਵਰਗੇ ਪੰਜਾਬ 'ਚ ਉੱਠ ਕੇ ਸਰਕਾਰ ਦੇ ਖਿਲਾਫ਼ ਗੋਰੀ ਸਰਕਾਰ ਬਗਾਵਤ ਇਕੱਠੀ ਕੀਤੀ, ਅਤੇ ਉਹਨਾਂ ਨੇ ਇਹ ਅੱਜ ਫਾਂਸੀਆਂ ਦੇ ਕੀਤੇ। ਅੱਜ ਜਿਹੜੇ ਨੌਜਵਾਨ ਇਹ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ, ਸ਼ਹਾਦਤ ਨੂੰ ਨਾਲ ਲੈ ਕੇ ਅੱਜ ਇੱਥੇ ਇਕੱਠੇ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਪੰਜਾਬ ਸੂਬੇ ਨੂੰ ਕਿਵੇਂ ਦੇਖਦੇ ਹੋ ਨੌਜਵਾਨ, ਉਹਨਾਂ ਦੀ ਸਿਹਤ 'ਤੇ ਚੱਲ ਰਹੇ ਸ਼ਹੀਦ ਭਗਤ ਸਿੰਘ ਦੀ? ਹਾਂਜੀ, ਬਿਲਕੁਲ ਚੱਲ ਰਹੀ ਹੈ ਜੀ। ਤੁਸੀਂ ਵੇਖ ਹੀ ਸਕਦੇ ਹੋ ਜਿਵੇਂ ਆਗੂਆਂ ਨੇ ਕਿਹਾ ਦਿੱਲੀ ਦੇ ਹਿੱਕ 'ਤੇ ਟਰੈਕਟਰ ਚਾੜ ਦੇਣੇ ਆ, ਅਤੇ ਪੰਜਾਬ ਦੇ ਵਿੱਚੋਂ ਲੱਖਾਂ ਦੀ ਗਿਣਤੀ ਵਿੱਚ ਨੌਜਵਾਨ ਟਰੈਕਟਰ ਲੈ ਕੇ ਦਿੱਲੀ ਪਹੁੰਚ ਗਏ, ਸਰਕਾਰ ਦੇ ਕੰਨ ਖੋਲ੍ਹ ਦਿੱਤੇ। ਕਿਵੇਂ? ਲਾਲ ਕਿਲੇ ਤੱਕ ਬੈਰੀਕੇਡ ਤੋੜ ਕੇ, ਸ਼ੰਭੂ ਮੋਰਚੇ ਵੇਖ ਲਓ, ਕਿੱਦਾਂ ਖਨੌਰੀ ਬਾਰਡਰ ਤੋੜ ਤੋੜ ਕੇ ਪੰਜਾਬ ਦੇ ਨੌਜਵਾਨ ਗਏ। ਇੱਥੇ ਕਿਸਾਨਾਂ ਦੇ ਨਾਲ ਗੱਲ
गल इदा कि जो लाला लाजपत राय ही जो भगत सिंह ने बंब सुटिया असैम्बली दे विच तो उन्होंने भी कहा कि भगत सिंह ने बहुत माड़ा काम किया साडे अंदरों ठेस पहुंचूगी पर जिहड़े नौजवान ये जोश विच आके करते हैं असीं भगत सिंह की सोच नूं करदे आ ते दीप सिद्धू ने भी इहो सोच लई कि असीं किसान लीडरां दे हक विच आ जो भगत सिंह नूं पुछिया गया कि तू असैम्बली च बंब सुटिया तो तू लाला लाजपत राय का मतलब बदला क्यों लिया तो भगत सिंह ने बयान किया ही कि साडा बेशक साडा अंदोलन वख वख चलता होवे वो शांतमई करते हैं भावें अं संघर्ष लड़ाई वाला करते होइए पर वो क्या कि साडे पिता आ साडे बजुर्ग आ जे उन्हां दी पग्गां कोई लाऊगा असीं उन्हां दी बदला लवेंगे भगत सिंह ने सेंडर नूं मार के लाला लाजपत राय का बदला लिया अज भी जिहड़े दीप सिद्धू वर्गे लखा सदाणा वर्गे उन्हें कभी भी कभी आगों के बाहर नहीं किया उन्हें भी यो मतलब बयान है उन्होंने कि अं आगों के जावते रहेंगे हमेशा ही रहे हैं तो हमेशा ही एकता की गल की आ बेशक साडे बजुर्ग सानू कला विच नहीं लेंदे असीं दीप सिद्धू हक विच सी ते नाल रहांगे क्योंकि सानू वो अज दा भगत सिंह लगता है तो किसान जिहड़े उन्हां दे नाल क्यों नहीं खड़े पहलां तां उन्हां नाल लैके चलदे रहे किसान जथेबंदी विच कोई ना कोई आपसी विच हुंदा है रौला हुंदा है कि मतलब ये अगे ना कोई आ जाए पर असीं अज भी किसान जथेबंदी नाल आ साडा किसान जथेबंदी नाल साडा कोई लैण देण नहीं साडा उन्हां नाल संघर्ष नहीं साडा संघर्ष हमेशा सरकार दे नाल आ सानू जथेबंदियां जो मर्जी कह देन सानू अतवादी कह देन सानू नशेड़ी कह देन सानू हुल्लड़बाज कह देन पर असी जे कोई साडी सरकार साडे बजुर्गों के हाथ चुकूगी असी सरकार नाल टक्कर लवांगे पर असी साडा दीप सिद्धू साडा आगू है आपां इन्हां दे नाल भी खड़े हाँ अज जो राजगुरु सुखदेव होणा दा शहीदी दिहाड़ा मनाया जा रहा की कहना चाहुंदे 23 मार्च 1931 नूं जी रात 12 बजे सरदार भगत सिंह नूं अज तो 92 साल पहलां जी ये फांसी दित्ती गई फाशीवादी सरकार से उदों भी अंग्रेज़ हुकूमत सी अज भी जो उही राज 92 साल हो चले आ जो भगत सिंह दे सुपने सी कि मेरा देश इदां दा सिरजिया जावे जिथे गरीब गुरबे नूं मजदूर नूं किसान नूं हरेक नूं रोटी मिले कोई भी भुखा ना मरे उहदे सुपने सी पर शायद भगत सिंह फांसी चढ़ गया जिहड़ा एक होर फिरका सी आजादी की लड़ाई उन्हें भी लड़ी चाहे पटेल सी नहरू सी उन्हें लड़ाई लड़ी कारपोरेट सैक्टर के जिहड़े निजीकरण दी नीतियां वाले उदों भी हैगे सी उन्हां नाल समझौते करके अहुदे लै ले और देश नूं एक अपना निजीकरण दी नीतियां वाले नाल धक्क दित्ता पर भगत सिंह दा जो सुपना सी कि मेरा भारत इदां दा होवे वो भगत सिंह दा सुपना नहीं पूरा होया पर कई लड़दे लोग जिहड़े आ संघर्षी जो अज भी लोग हैगे आ तुहाडे सामने ही आ जो भगत सिंह दी सोच ते अज 92 साल उहदे शहीदी दिहाड़ा ही मना रहे आ वड्डे पद्धर ते संयुक्त किसान मोर्चे की जो कॉल आई सी उहदे जो संयुक्त किसान मोर्चा जिहदे विच समूह 472 जथेबंदियां सारे देश दियां किसान जथेबंदियां मजदूर जथेबंदियां ट्रेड जथेबंदियां सारिया ही आढ़ती वर्ग साडा जिहड़ा सैक्टर आ जिहदे ते इह सारा खेतीबाड़ी सैक्टर टिकिया होया सी जिहनूं मोदी हकूमत जिहड़ी फाशीवादी सरकार आ इस नूं निजीकरण दीआं नीतियां जिहड़ियां लागू करके किसान नूं मजदूर नूं आढ़ती वर्ग नूं ਹਰੇਕ ਚੀਜ਼ ਨੂੰ ਇਹਨਾਂ ਨੇ ਕਾਰਪੋਰੇਟ ਗਾੜੀ ਇਹਨਾਂ ਨੇ ਗਹਿਣੇ ਰੱਖ ਦਿੱਤਾ ਤੁਸੀਂ ਮੰਨਦੇ ਹੋ ਕਿ ਅੱਜ ਵੀ ਸਾਡਾ ਦੇਸ਼ ਗੁਲਾਮ ਆ ਹਾਂ ਅੱਜ ਵੀ ਅਸੀਂ ਮੰਨਦੇ ਹਾਂ 92 ਸਾਲਾਂ 'ਚ ਹੋ ਚੱਲੇ ਆ ਜੋ ਨਿੱਜੀਕਰਨ ਦੀਆਂ ਨੀਤੀਆਂ ਦੇ ਮੁਤਾਬਕ ਸਾਡਾ ਅੱਜ ਵੀ ਦੇਸ਼ ਗੁਲਾਮ ਆ ਕੋਈ ਵੀ ਸੈਕਟਰ ਆ ਲਾ ਲਓ ਚਾਹੇ BSNL ਆ ਚਾਹੇ ਆਪਣਾ ਏਅਰਪੋਰਟ ਆ ਚਾਹੇ ਲਾ ਲਓ ਸਾਡਾ ਰੇਲਵੇ ਮਹਿਕਮਾ ਆ ਚਾਹੇ ਕੋਈ ਵੀ ਮਹਿਕਮਾ ਇੱਥੋਂ ਤੱਕ ਕਿ ਹੁਣ ਬੈਂਕਾਂ ਦੀ ਆਵਾਜ਼ ਆ ਰਹੀ ਕਿ ਬੈਂਕ ਵੀ ਪ੍ਰਾਈਵੇਟ ਹੋ ਰਹੇ ਨੇ ਇਹ ਸਾਰਾ ਜਿਹੜਾ ਦਾਰੋ ਮਦਾਰ ਹੈ ਸੈਕਟਰ ਜਿਹੜਾ ਕਾਰਪੋਰੇਟ ਸੈਕਟਰ ਆ ਅਡਾਨੀਆਂ ਬਾਨੀਆਂ ਦੇ ਗਾੜੀ ਨਿਰੇ ਅਡਾਨੀ ਬਾਨੀ ਨਹੀਂ ਆ ਮੈਂ ਇੱਕ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਇਹਦੇ ਵਿੱਚ ਵਾਲਮਟ ਐਮਾਜ਼ੋਨ ਜਿਹੜੀਆਂ ਬਾਹਰ ਦੀਆਂ ਬਹੁਤ ਵੱਡੀਆਂ ਕਾਰਪੋਰੇਟ ਸੈਕਟਰ ਆ ਉਹਨਾਂ ਦੇ ਗਾੜੀ ਸਾਡੇ ਦੇਸ਼ ਨੂੰ ਗਹਿਣੇ ਪਾਇਆ ਜਾ ਰਿਹਾ ਇੱਕ ਭੁੱਖਮਰੀ ਵਾਲੇ ਪਾਸੇ ਦੇਸ਼ ਨੂੰ ਤੱਕ ਰਿਹਾ ਇਹ ਜੋ ਕਹਿ ਰਿਹਾ ਨਾ ਕਿ ਇੰਡੀਆ ਜਿਹੜਾ ਬਣਾ ਰਿਹਾ ਬੜਾ ਬਹੁਤ ਸੋਹਣਾ ਇੰਡੀਆ ਬਣਾ ਰਿਹਾ ਇੰਡੀਆ ਨੂੰ ਇਹਨੇ ਸਾਰੇ ਭਾਰਤ ਨੂੰ ਲੋਕਾਂ ਵੱਲ ਲੋਕਾਂ ਨੂੰ ਭੁੱਖਮਰੀ ਵਾਲੇ ਪਾਸੇ ਖੜ ਰਿਹਾ ਸ਼ਹੀਦ ਭਗਤ ਸਿੰਘ ਦੇ ਵਾਰਸ ਪੰਜਾਬ ਦੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਨਸ਼ੇੜੀ ਕਿਹਾ ਗਿਆ ਸੀਗਾ ਕਿਵੇਂ ਵੇਖਦੇ ਹੋ ਤੁਸੀਂ ਅੱਜ ਪਿਛਲੇ 4 ਮਹੀਨੇ ਆ 26 ਤਰੀਕ ਨੂੰ 4 ਮਹੀਨੇ ਹੋ ਜਾਣੇ ਆ ਜੀ ਤੁਸੀਂ ਇੱਕ ਵੀ ਖਬਰ ਦੱਸ ਦਿਓ ਇੱਕ ਵੀ ਐਸੀ ਖਬਰ ਦੱਸ ਦਿਓ ਜਿਹੜੀ ਅਖਬਾਰ ਵਿੱਚ ਆਈ ਹੋਵੇ ਕਿ ਇਹ ਨਸ਼ੇ ਨਾਲ ਮਰਿਆ ਇਹ ਸਾਰਾ ਸਰਕਾਰ ਦਾ ਜਿਹੜਾ ਇੱਕ ਏਜੰਸੀਆਂ ਦਾ ਜਿਹੜਾ ਇੱਕ ਗੋਲਕ ਧਾਰਾ ਬਣਾਇਆ ਹੁੰਦਾ ਕਿ ਜਿਹੜਾ ਲੋਕਾਂ ਦਾ ਧਿਆਨ ਹੈ ਅਸਲ ਮੁੱਦਿਆਂ ਵਾਲੇ ਪਾਸੇ ਨਾ ਜਾਵੇ ਜਿਹੜੀਆਂ ਝੂਠੀਆਂ ਚਾਹੇ ਨਸ਼ਾ ਇਹਨਾਂ ਦਿੱਤਾ ਸੀ ਅਕਾਲੀ ਸਰਕਾਰ ਵੇਲੇ ਇਹਨਾਂ ਨੇ ਨਸ਼ਾ ਇਹਨਾਂ ਨਾਲ ਬਹੁਤ ਮੁੰਡੇ ਮਰੇ ਆ ਪਰ ਜਦੋਂ ਪਤਾ ਲੱਗਾ ਲੋਕਾਂ ਨੂੰ ਨੌਜਵਾਨ ਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਦੇਸ਼ ਆ ਲੁੱਟਿਆ ਜਾ ਰਿਹਾ ਸਾਨੂੰ ਭੁੱਖਮਰੀ ਵਾਲੇ ਪਾਸੇ ਕਿਸਾਨ ਮਜ਼ਦੂਰ ਨੂੰ ਇਹ ਸਰਕਾਰ ਮਾਰ ਰਹੀ ਆ ਔਰ
देश का कोई भी किसान का पुत वेख लो तुहानू जे नशेड़ी हुण दिस जूगा। पिछले चार महीने कोई ऐसी खबर नहीं आई। सारे नौजवान वड्डे पद्धर से 26 तरीक न जिदन 26 नवंबर न असी आप मैं खुद शंभू बार्डर तो बैरीयर अं खुद तोड़े आ उदों दी वीडियो कढ़ा सकते जे वड्डे चैनल साडिया तो वीडियो भी आईया। असी खुद मोर्चे तोड़ के गए हैं। वो मोर्चे कने तोड़े से नौजवानों ने तोड़े ताडे सामने मैं भी तो एक नौजवान आ नौजवानों ने तोड़े से पर एक थोड़ा जिहा आ पिछले एक महीने तो जो चीज़ बनाई जा रही मैं तुहानू दस देवां कि दोवां नौजवानों के उत्ते घुमाया जा रहा कि देश के दो नौजवान आ चाहे वह दीप सिद्धू आ चाहे वह लखा सिधाणा आ। यह सिर्फ उन्हां दी कई चैनलों ने TRP लैण वास्ते सिर्फ इस चीज़ नूं असल मुद्दों तो जरा किसानी घोल में जोड़ा हटा रहे पर सिर्फ एको चीज़ में बनाया जा रहा। उस जड़िया सरकारी एजेंसिया होंदिया ना इन IB हिंदुस्तान की सरकार को बहुत कुछ आ साढ़े को सिर्फ एको आ एको एको शांतिमई धरना उन्होंने को फौज आ पुलिस आ मिलटरी आ IB एजेंसिया आ। सो सानू उन्हां चीज़ां राही बदनाम किया जा रहा नौजवान वड्डे पद्धर से इस संघर्ष में योगदान पा रहा जिहड़े संयुक्त किसान मोर्चे के लीडर आ किसान आगू जिहड़े 40-40, 45-45 साल हो गए जिन्हां ने अपना जीवन लाया है संघर्ष में उन्हां दे नाल लड़नगे उन्हां दे पिछे हो गए चलणगे तो चलते रहणगे। तुसीं गल कीती लखा सिधाणा दीप सिद्धू दी की तुसीं की मानदे हो कि उह सरकार दे बंदे ने जां किसानां दे बंदे ने? मैं यह नहीं कह सकता कि उह सरकार दे बंदे ने। ठीक है जदों तों 25 सितंबर नूं एक मीटिंग हुंदी आ चंडीगढ़ उहदे विच दीप सिद्धू कहिंदा आ तुसीं कढ़ा सकदे वाइट दीप सिद्धू कहिंदा आ कि मैं इस मोर्चे दे नाल संयुक्त किसान मोर्चे दे नाल नहीं चलना। उहने शंभू जा के अपना मोर्चा ला लिया पर जदों असीं चले आ तुहाडे हैरानगी होगी सारा असीं जदों बैरीअर तोड़िया सारा नौजवान साढ़े नाल तुर पिया क्योंकि जो दीप सिद्धू आ ना उहने संयुक्त किसान मोर्चे नूं ढा लाई आ उह असीं एजेंसियां दा हल्ली उहनूं बंदा मानदे आ पर जिहड़ा लखा सिधाणा आ ਉਹ ਆਪਣਾ ਜਿਹੜਾ ਕਹਿ ਦਈਏ ਇਹ ਆਪਣਾ ਸਿਆਸੀ ਜੀਵਨ ਜਿਹੜਾ ਉਭਾਰ ਰਿਹਾ ਆਪਣਾ ਸਿਆਸੀ ਜ਼ਮੀਨ ਭਾਰ ਉਭਾਰ ਰਿਹਾ ਹੋਰ ਇਹਦੇ ਬਾਅਦ ਕੁਛ ਨਹੀਂ ਆਉਣ ਵਾਲੇ ਸਮੇਂ 2022 'ਚ ਪਤਾ ਲੱਗ ਜਾਣਾ। ਨੌਜਵਾਨ ਵਰਗ ਇਹਨਾਂ ਦੋਵਾਂ ਨਾਲ ਨਹੀਂ ਜੁੜਿਆ ਹੈਗਾ ਨੌਜਵਾਨ ਜਿਹੜਾ ਵਰਗ ਆ ਉਹ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜੁੜਿਆ ਹੈਗਾ ਆ ਔਰ ਜੁੜਿਆ ਰਹੇਗਾ ਕਿਉਂਕਿ ਨੌਜਵਾਨ ਆਪਣਾ ਖੇਤੀਬਾੜੀ ਸੈਕਟਰ ਜੋ ਕਿਸਾਨੀ ਮਾਰੂ ਬਿੱਲ ਲਾਗੂ ਹੋਇਆ ਉਹਨਾਂ ਵਾਸਤੇ ਲੜ ਰਿਹਾ ਨਾ ਕਿ ਕੋਈ ਦੋਵਾਂ ਬੰਦਿਆਂ ਵਾਸਤੇ ਨਹੀਂ ਲੜ ਰਿਹਾ। ਇਹ ਚੀਜ਼ਾਂ 26 ਤੋਂ ਬਾਅਦ ਕਿਉਂ ਸਾਹਮਣੇ ਆਈਆਂ? ਪਹਿਲਾਂ ਕਿਉਂ ਨਹੀਂ ਆ? ਪਹਿਲਾਂ ਤਾਂ ਸਾਰੀਆਂ ਜਥੇਬੰਦੀਆਂ ਦੀਪ ਸਿੱਧੂ ਲੱਖਾ ਸਿਧਾਣਾ ਨੂੰ ਲੈ ਕੇ ਨਾਲ ਤੁਰਦੀਆਂ ਸੀਗੀਆਂ। ਅੱਛਾ ਮੈਂ ਤੁਹਾਨੂੰ ਦੱਸ ਦਵਾਂ ਜਦੋਂ ਕਾਲ ਦਿੱਤੀ ਗਈ ਆ ਆਪਣਾ ਮਾਰਚ ਦੀ 70 ਕਿਲੋਮੀਟਰ ਦਾ ਅਧਾਰਾ ਸੀ ਜਿਹੜਾ ਅਸੀਂ ਸਰਕਾਰ ਨੇ ਸਾਨੂੰ ਝੋਕੇ ਦਿੱਤਾ ਸੀ ਪਰ ਇਹਨਾਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਕੋ ਨੇ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ 472 ਜਥੇਬੰਦੀਆਂ ਜਿਹਦੇ ਨਾਲ ਸਾਡਾ ਹਰਿਆਣਾ ਜਿਹਦੇ ਨਾਲ ਸਾਡਾ ਹਿੰਦੂ ਵਰਗ ਨਾਰਾਜ਼ ਹੋ ਗਿਆ ਅਸੀਂ ਤੁਸੀਂ ਤੁਹਾਨੂੰ ਮੈਂ ਦੱਸ ਦਵਾਂ ਜਿੱਦਣ ਹਰਿਆਣਾ 26 ਨਵੰਬਰ ਨੂੰ ਘਟਨਾ ਵਾਪਰੀ ਆ ਹਰਿਆਣਾ ਸਾਰਾ ਕਰ ਬੈਕ ਆ ਗਿਆ ਸੀ ਪਰ ਉਸ ਦੇ ਗੁਰਨਾਮ ਸਿੰਘ ਚੜੂਨੀ ਨੇ ਔਰ ਰਕੇਟ ਕੈਦ ਨੇ ਜੇ ਨਾ ਖੜਦੇ ਤਾਂ ਸਾਡੇ ਨਾਲ ਬੜਾ ਵਰਗ ਸਾਡੇ ਨੂੰ ਪਾੜ ਕੇ ਜਿਹੜਾ ਪਾੜਿਆ ਜਾ ਰਿਹਾ ਸੀ ਸਿਰਫ ਇੱਕ ਪੰਜਾਬ ਦਾ ਘੋਲ ਬਣਾਇਆ ਜਾ ਰਿਹਾ ਸੀ ਪਰ ਇਹ ਘੋਲ ਜਿਹੜਾ ਸਾਰੇ ਦੇਸ਼ ਦਾ ਆ ਇਹਨਾਂ ਦੋਵਾਂ ਬੰਦਿਆਂ ਨੇ ਉਸ ਦਿਨ ਘੋਲ ਨੂੰ ਢਾ ਲਾਈ ਆ ਤੀਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਇਹਨਾਂ ਵੀ ਢਾ ਲਾਈ ਆ ਵੱਡੇ ਪੱਧਰ 'ਤੇ ਪਰ ਮੋਰਚੇ ਨੂੰ ਢਾ ਲਾਉਣ ਦੇ ਮੁਤਾਬਕ ਵੀ ਇਹਨਾਂ ਨੇ ਪਰ ਮੋਰਚਾ ਵੱਡੇ ਪੱਧਰ 'ਤੇ ਉੱਠਿਆ। ਕੀ ਤੁਸੀਂ ਮੰਨਦੇ ਹੋ 26 ਤੋਂ ਬਾਅਦ ਅੰਦੋਲਨ ਪਹਿਲਾਂ ਵਰਗਾ ਨਹੀਂ ਰਿਹਾ? ਨਹੀਂ ਅਸੀਂ ਮੰਨਦੇ ਹਾਂ ਪਰ ਇਹ ਮੰਨਦੇ ਹਾਂ ਕਿ 26 ਤੋਂ ਬਾਅਦ ਅੰਦੋਲਨ ਵਧਿਆ ਆ ਅਸੀਂ ਇਹ ਨਹੀਂ ਮੰਨਦੇ ਵੀ 26 ਤੋਂ ਬਾਅਦ ਅੰਦੋਲਨ ਘਟਿਆ ਆ 26 ਤੋਂ ਬਾਅਦ ਅੰਦੋਲਨ ਵਧਿਆ ਆ। ਕੱਲ੍ਹ ਦੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਕਿ ਸਾਡੀਆਂ ਜਥੇਬੰਦੀਆਂ ਸਾਰੀਆਂ ਜਥੇਬੰਦੀਆਂ ਚਾਹੇ ਸਾਡੀ ਜਥੇਬੰਦੀ ਆ ਚਾਹੇ 32 ਜਥੇਬੰਦੀਆਂ ਦੇ ਹੋਰ ਆ ਤੁਹਾਨੂੰ ਪਤਾ ਹੋਏਗਾ ਕੱਲ੍ਹ ਜ਼ਿਲ੍ਹੇ ਵਾਲੇ ਬਾਗ ਤੋਂ ਮਿੱਟੀ ਲੈ ਕੇ ਤੁਰੇ ਆ ਨੌਜਵਾਨ, ਅਨੰਦਪੁਰ ਸਾਹਿਬ ਤੋਂ ਮਿੱਟੀ ਲੈ ਕੇ ਤੁਰੇ ਆ, ਕਰਤਾਰ ਸਿੰਘ ਸਰਾਭੇ ਦੇ ਪਿੰਡ ਲੈ ਕੇ ਮਿੱਟੀ ਤੁਰੇ ਆ, ਆਪਣਾ ਸ਼ਹੀਦ ਭਗਤ ਸਿੰਘ ਜਿਹੜਾ ਉੱਥੋਂ ਮਿੱਟੀ ਲੈ ਕੇ ਤੁਰੇ ਆ, ਅੱਜ ਉਹ ਮਿੱਟੀ ਜਿਹੜੀ ਆ ਉੱਥੇ ਲੈ ਗਏ ਵਤਨ ਦੀ ਮਿੱਟੀ ਜਿਹੜੀ ਉਹਨਾਂ ਦੀ ਪਰੋਈ ਹੋਈ ਸੀ ਪਰ ਸਾਡੀ ਅੱਜ ਮਿੱਟੀ ਨੂੰ ਗੰਦਲਾ ਕਰ ਰਿਹਾ ਕਾਰਪੋਰੇਟ ਸੈਕਟਰ। ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਦੇ ਵੱਲੋਂ ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਣਾ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਕੰਪਨੀ ਬਾਗ ਤੋਂ ਲੈ ਕੇ ਜ਼ਿਲ੍ਹਿਆਂ ਵਾਲੇ ਬਾਗ ਤੱਕ ਮਨਾਇਆ ਜਾ ਰਿਹਾ ਜਿਨ੍ਹਾਂ ਦਾ ਕਹਿਣਾ ਕਿ ਸਾਡਾ ਦੇਸ਼ ਅੱਜ ਵੀ ਗੁਲਾਮ ਹੈ ਭਾਰਤ ਸਰਕਾਰ ਦਾ ਗੁਲਾਮ ਹੈ। ਅੰਮ੍ਰਿਤਸਰ ਤੋਂ ਜਗਤਾਰ ਸਿੰਘ ਮਾਲਾ, ਸਕਾਈ ਨਿਊਜ਼ ਪੰਜਾਬ, ਹਰਿਆਣਾ, ਹਿਮਾਚਲ।